ਕੰਮ ਖਿੱਚਦਾ ਪੂਰਾ ਮਿੱਟੀ ਉੱਤੋਂ ਇਕੱਠੀ ਕਰਕੇ ਲਾ ਤਾ ਭੇੜਾ ਮਿੱਟੀ ਸਾਰੀ ਕਰਤੀ ਇਕੱਠੀ ਹੁਣ ਆ ਜਾਣ ਡੀ ਆ ਇੱਧਰ ਦਰਿਆ ਦੇ ਕੰਢੇ ਤੱਕ ਆ ਤੇ ਟਰੈਕਟਰ ਵਿਚਾਰੇ ਟਾਈਮ ਪਾਸ ਹੋਈ ਆ ਹਾਟ ਨਹੀਂ ਕੱਢਦੇ ਤੇਲ ਘੱਟ ਖਾਂਦੇ ਆ ਪਰ ਇਹ ਨਾ ਕੰਮ ਨਹੀਂ ਨਾ ਵੇੜਦੇ ਪੂਰਾ ਲੋਡ ਹੁੰਦਾ ਘਰਾ ਅੱਧੀ ਟਰਾਲੀ ਮਿੱਟੀ ਦੀ ਜਾਂਦੀ ਅੱਧੀ ਉਹ ਪੈਸੇ ਆਉਂਦਾ ਫਾਰਮ ਪੂਰਾ ਕੰਪੀਟੀਸ਼ਨ ਚੱਲਣ ਡਿਆ ਫਾਰਮ ਟਰੈਕ ਦਾ ਰਹੇ ਸੋਨੇ ਜੇਕੇ ਦਾ ਇੱਥੇ ਕਾਫੀ ਡਰ ਜਿਹਾ ਲੱਗਦਾ ਬਾਕੀ ਨਹੀਂ ਚੱਕ ਰਹੇ
ਮੁੰਡੇ ਹੌਸਲੇ ਨਾਲ ਡਏ ਆ, ਹੌਸਲੇ ਨਾਲ ਕੰਮ ਲਾ, ਹੌਸਲੇ ਨਾਲ ਕੰਮ ਹੈ ਯਾਰ, ਬੜਾ ਖਤਰਨਾਕ ਆ। ਇੱਥੇ ਖਤਰਨਾਕ ਆ ਕੰਮ, ਹਾਂਜੀ ਮਿੱਤਰੋ, ਕੰਮ ਲਗਭਗ ਸਿਰੇ ਲੱਗ ਗਿਆ, ਦਿਨ 4-5 ਲੱਗ ਗਏ ਆ, ਅੱਜ 6ਵਾਂ ਦਿਨ ਆ ਅਤੇ ਉੱਥੋਂ ਲੈ ਕੇ ਅਤੇ ਉੱਥੇ ਤੱਕ ਵਾ, ਇਹ 2.5-3 ਕਿੱਲਿਆਂ ਦੇ ਲੰਮੀ ਹੋਣੀ ਵੱਡੀ। ਟਰੈਕਟਰ ਚੱਲਣੇ 575, ਫਾਰਮ ਟਰੈਕ 60, ਸੋਨਾਲੀਕਾ 60 ਅਤੇ ਇੱਕ ਆ 575, ਇਹਦੇ ਮਗਰ ਚੱਲਣ ਡਿਆ ਧੂੰਆਂ ਕਰਾ ਲਵਾ ਮਣਾਈ। ਬਾਕੀ ਇਹ ਤੇਲ ਦੀ ਗੱਲ ਕਰੀਏ, ਇਹਦੇ ਤੇਲ ਬਚਾਉਂਦੇ ਆ ਮਹਿੰਦਰੇ, 575 ਬਚਾਉਂਦੇ ਆ ਤੇਲ, ਇਹ ਟੈਂਕੀ ਨਾਲ ਲਾ ਦਿੰਦੇ ਆ, 2 ਦਿਨ ਲਾਉਂਦੇ ਟੈਂਕੀ ਨਾਲ, ਇਹ ਜੇ ਹਿਸਾਬ ਜੇ ਨਾ ਚਲਾਈਏ, ਜਿੱਦਾਂ ਨਿਆਣੇ ਚਲਾਉਣ ਫਿਰ ਘੱਟ, ਅਤੇ ਆਹ ਵੀ 2 ਦਿਨ ਹੀ ਲਾਉਂਦੇ ਟੈਂਕੀ ਨਾਲ, ਜੇ ਇਹਦੇ ਆਪ ਚਲਾਈਏ ਤਾਂ ਫਿਰ ਵੱਧ ਵੀ ਲਾ ਦਿੰਦੇ ਥੋੜ੍ਹਾ ਜਿਹਾ, ਪਰ ਇਹ ਹੈ ਵੀ ਇਹਨਾਂ ਦੀ ਟੈਂਕੀ ਵੱਡੀ ਹੈ, ਇਹਨਾਂ ਦੀ 60 ਲੀਟਰ ਦੀ ਆ ਅਤੇ ਉਹਦੀ ਆ 45 ਦੀ, ਇਹ ਦੋਵਾਂ ਦਿਨਾਂ ਦੀ ਯਾਨੀ ਕਿ 10-15 ਲੀਟਰ ਤੇਲ ਬਚਾ ਹੀ ਦਿੰਦਾ, ਇਹਦੀ ਵੀ 65 ਦੀ ਆ, ਇਹ ਤਾਂ ਨਵਾਂ ਡੈਕ ਟਰੈਕਟਰ ਕਢਾਇਆ ਅਤੇ ਆਉਂਦਿਆਂ ਵਿਚਾਰਾ ਕਰਾਹ 'ਤੇ ਲਾ ਤਾ, ਪਰ ਇਹ ਆ ਵੀ ਹੋਰ ਚੰਗਾ ਮਾਰਦਾ ਹੈ, ਵਧੀਆ ਚੱਲਦਾ ਟਰੈਕਟਰ। ਸਗਰ ਥਾਂ ਦੇ ਨੇ ਵਿਚਾਰੇ ਦਾ ਬਸ ਚੱਲਦਾ, ਚਲੋ ਵੀ ਪਾਈਏ ਚੱਲੇ, ਆਪਾਂ ਵੀ ਘੋੜੇ ਨੂੰ ਕਰੀਏ ਸਿੱਧਾ, ਘੋੜਾ ਹੀ ਵੱਢਦਾ ਫਾਏ, ਇਹ ਇਹਦੇ ਨਾਲ ਫੱਟੀ ਪਾਉਣੀ ਹੈ ਕਿਤੇ 60 ਨਾਲ, ਇਹਨੇ ਆ ਭਲਾ ਪਾ ਕੇ ਕਿਤੇ ਫੱਟੀ ਕੀ ਕਰਦਾ,
ਕਹਿੰਦੇ ਫਾਰਮ ਟਰੈਕ ਭਾਰਾ ਬੜਾ ਆ। ਨੌ ਯਾਰ ਮੂੰਹ ਬਣ ਕੇ ਡਏ ਆ, ਦੋ ਡਰਾਈਵਰ ਉਹ ਸੁੱਤੇ ਉੱਤੇ। ਬੜਾ ਨਜ਼ਾਰਾ ਵਾ ਵੀ ਬੀਚ ਦੇ ਲਾਗੇ ਆਪਾਂ ਡਏ ਆ। ਇਹ ਸੁਖਨਾ ਲੇਕ ਆ ਅੜੀ, ਤੇ ਆਪਾਂ ਡਏ ਆ ਤਲੀ ਕਰਾਉਣ। ਨਹੀਂ ਮੇਰੀ ਗੱਲ ਸੁਣ, ਹੁਣ ਤੂੰ ਦੱਸ ਬਈ ਇੱਥੇ ਕਿਹੜਾ ਰਾਈਡਰ ਟੌਪ ਦਾ ਸਾਰਿਆਂ ਤੋਂ ਵੀ ਜਿਹੜਾ ਪੂਰਾ ਸਿਰਾ ਕਰਾਉਂਦਾ ਹੋਵੇ। ਉਦਾਂ ਇੱਕ ਗੱਲ ਹੀ ਉਹ ਉਦਾਂ ਇੱਕ ਗੱਲ ਹੀ ਉਹ ਸਾਲੇ ਤੇਲ ਬੜਾ ਘੱਟ ਖਾਂਦੇ ਮਹਿੰਦਰੇ। ਆਹੋ ਇਹਦੇ ਮੇਰੇ ਹਿਸਾਬ ਨਾਲ ਗਲਾਸੀ ਬਣ ਕੇ ਪਾਰੇ ਤੇ ਉਹ ਘੁਮਾਣੀ ਕਹਿ ਜੂ ਹੋਣਾ। ਇਹ ਵਧੀਆ ਸੰਗਦਾ ਹੀ ਆ ਮੇਰੇ ਲਾਗੇ ਛਤੀ ਤੀ ਭਾਜਾ ਦਾ ਛਤੀ ਤੀ ਕੀ ਚੀਜ਼ ਆ ਮੇਰੇ ਲਾਗੇ। ਉਹ ਮੈਨੂੰ ਪਾਰੋ ਥੋੜਾ ਜਿਹਾ ਜੀ। ਆਪਣਾ ਚੱਕੇ ਦੇ ਵਿੱਚ ਇੱਕ ਐਕਸਲ ਦੇ ਵਿੱਚ ਢਿੱਲ ਪੈ ਗਈ ਸੀ ਅਤੇ ਨਾਲ ਇੱਕ ਲਿਫਟ ਦਾ ਜੈਨ ਵੀ ਪੈਣ ਵਾਲਾ ਸੀ। ਵਿੱਚ ਨਾ ਪਾਣੀ ਮਾੜਾ ਮਾੜਾ ਜਿਹੜਾ ਧੋਈਦਾ ਸੀ ਜਾਂਦਾ ਹੈ ਅਤੇ ਥੋੜ੍ਹੀ ਲੀਕਿੰਗ ਹੁੰਦੀ ਲਿਫਟ ਦੇ ਜੈਨ ਦੀ। ਹੁਣ ਆਪਾਂ ਜੈਨ ਪਵਾਇਆ ਵਾ ਨਾਲ ਆਪਣਾ ਐਕਸਲ ਦੀ ਆ ਇੱਕ ਇੱਧਰਲੇ ਦੀ ਸੀਲ ਪਾਈ ਆ, ਪਰਲੇ ਜਿਹੀ ਥੋੜ੍ਹੀ ਢਿੱਲ ਸੀ ਉਹ ਵਿੱਚ ਸਿੰਮਾਂ ਹੁੰਦੀਆਂ ਅਤੇ ਸਿੰਮਾਂ ਮੇਰੇ ਖਿਆਲ ਨਾਲ ਚਾਰ ਹੁੰਦੀਆਂ, ਦੋ ਕੱਢਤੀਆਂ ਅਤੇ ਬੈਰਿੰਗ ਬੂਰਿੰਗ ਸਾਰੇ ਸਹੀ ਸੀ। ਸੀਲ ਵੀ ਆਪਣੀ ਗਲਤੀ ਨਾਲ ਲੀਕ ਹੋਈ, ਆਪਾਂ ਗਰੀਸ ਇਹਨੂੰ ਜ਼ਿਆਦਾ ਮਾਰਤੀ, ਗਰੀਸ ਜ਼ਿਆਦਾ ਮਾਰਨ ਦਾ ਕਰਕੇ ਸੀਲ ਜਿਹੜੀ ਆ ਲੀਕ ਹੋਈ। ਉੱਦਾਂ ਤਾਂ ਕੋਈ ਚੱਕਰ ਨਹੀਂ। ਅਤੇ ਆਹ ਜੈਨ ਸੀਗਾ, ਜੈਨ ਪਾ ਲਿਆ, ਬਾਕੀ ਹੱਡ ਪੈਰ ਉੱਦਾਂ ਤਕੜੇ ਆ, ਗਰਾਰੇ ਗਰੂਰੇ ਬੜੇ ਤਕੜੇ, ਇਹਨਾਂ ਕਰਾਉਣੇ ਪੈਂਦੀਆਂ ਨਾ ਬੜਾ ਹੈਵੀ ਉੱਦਾਂ, ਇਹ ਗੱਲ ਮਨਾ ਨਾਲ ਹੀ ਉੱਦਾਂ। ਅਤੇ ਬਾਕੀ ਚਲੋ ਚੱਲੀ ਜਾਂਦਾ ਵਧੀਆ। ਇਹਦੇ ਵਿੱਚ ਛਿੰਬਾਂ ਹੁੰਦੀਆਂ, ਛਿੰਬਾਂ ਕਿੰਨੀਆਂ ਹੁੰਦੀਆਂ?
ਚਾਰ ਹੋਇਆ ਕਿ ਪੰਜ ਹੋਇਆ ਕਿ ਦੋ ਹੁੰਦੀਆਂ ਅੱਛਾ ਕਈਆਂ ਤੇ ਕੋਈ ਨਹੀਂ ਹੁੰਦੀ ਢਿੱਲ ਕੱਢਣ ਨੂੰ ਸਾਡੇ ਡਰਾਈਵਰ ਵਾ ਇਹਨਾਂ ਨੇ ਸਿਰ ਤੇ ਸਾਡੀ ਚੱਲਣ ਡਿਆ ਕੰਮ।